ਦੋਸਤੋ ਜਿਹੜੀਆਂ ਤੁਸੀਂ ਮੱਝਾਂ ਮਰੀਆਂ ਹੋਈਆਂ ਦੇਖ ਰਹੇ ਹੋ, ਇਹ ਪਾਣੀ ਦੇ ਨਾਲ ਬਾੜ ਆਈ ਸੀ ਤੇ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਨਾਲ ਇਹ ਮੱਝਾਂ ਮਰੀਆਂ ਹੋਈਆਂ ਗੀਆਂ। ਆਪਾਂ ਇਹ ਕਹਿ ਸਕਦੇ ਹਾਂ ਵੀ ਪੰਜਾਬ ਸਰਕਾਰ ਨੂੰ ਬੇਨਤੀ ਕਰ ਸਕਦੇ ਹਾਂ, ਜਿਹੜਾ ਵੀ ਇਹ ਨੁਕਸਾਨ ਹੋਇਆਗਾ, ਕਿਸੇ ਵੀ ਗਰੀਬ ਬੰਦੇ ਦਾ ਨੁਕਸਾਨ ਹੋਇਆਗਾ ਤੇ ਉਹਨੂੰ ਇੱਕ ਪੰਜਾਬ ਸਰਕਾਰ ਵੱਲੋਂ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਸ਼ੇਅਰ ਕਰ ਦਿਓ।